ਮੈਂ ਬਲਜਿੰਦਰਪਾਲ ਸਿੰਘ ਮਲੌਦ ਤੋਂ ਤੇ ਅਸੀਂ ਰੈਨਾਟ ਸਨੋਵਾ ਪ੍ਰੋਡਕਟ 'ਤੇ ਕੰਮ ਕਰ ਰਹੇ ਹਾਂ ਪਿਛਲੇ ਕਈ ਮਹੀਨੇ ਤੋਂ, ਜਿਹਦੇ ਕਿ ਬੜੇ ਲਾਜਵਾਬ ਰਿਜ਼ਲਟ ਆ ਰਹੇ ਨੇ। ਅੱਜ ਅਸੀਂ ਪਹੁੰਚੇ ਹਾਂ ਲਤਾਲਾ ਵਿਖੇ, ਜਿੱਥੇ ਕਿ ਇੱਕ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ। ਇਹ ਪ੍ਰੋਡਕਟ ਭੈਣ ਭਿੰਦਰ ਕੌਰ ਗੋਸਲ ਹੋਰਾਂ ਨੇ ਇਹ ਭੈਣ ਜੀ ਦਿੱਤਾ ਸੀਗਾ, ਤੇ ਉਹਨਾਂ ਦੀ ਜਵਾਨੀ ਪੁੱਛਦੇ ਹਾਂ ਤੇ ਇਹਨਾਂ ਨੂੰ ਕੀ ਫਾਇਦਾ ਹੋਇਆ। ਭੈਣ ਜੀ, ਤੁਹਾਡਾ ਨਾਮ ਕੀ ਆ? ਮੇਰਾ ਨਾਮ ਅਮਰਤਪਾਲ ਕੌਰ ਹੈ। ਕੀ ਫਾਇਦਾ ਹੋਇਆ ਜੀ ਇਹਦੇ ਨਾਲ? ਮੈਨੂੰ ਇਹਦੇ ਹਾਰਟ ਤੋਂ ਬਹੁਤ ਜਾਣੀ ਫਰਕ ਪਿਆ, ਤੇ ਹਾਰਟ ਸੀ ਮੇਰਾ ਸਟੰਟ ਪਿਆ ਸੀ, ਦਮ ਬਹੁਤ ਚੜ੍ਹਦਾ ਸੀ ਤੁਰਦੀ ਫਿਰਦੀ ਨੂੰ, ਤੇ ਹੁਣ ਮੈਂ ਠੀਕ ਹਾਂ ਬਿਲਕੁਲ। ਮੈਂ ਕਹਿੰਦੀ ਵੱਧ ਤੋਂ ਵੱਧ ਖਾਓ, ਇਹਦੇ ਬਹੁਤ ਫਾਇਦੇ ਨੇ। ਮੈਂ ਇੱਕ ਦੋ ਹੋਰ ਨੂੰ ਵੀ ਦਿੱਤੇ ਆ, ਜਾਣੀ ਉਹਨਾਂ ਨੂੰ ਵੀ ਫਰਕ ਪਿਆ ਇਹਦਾ। ਹਾਂਜੀ, ਹਰੇਕ ਨੂੰ ਖਾਣਾ ਚਾਹੀਦਾ, ਕੋਈ ਇਹਦਾ ਨੁਕਸਾਨ ਨਹੀਂ ਹੈਗਾ।